ਹੁਣ ਯਾਰ ਚੱਕੀ ਕਿਹਦੇ ਚੱਕੀ ਗਿਆ ਮਰੀ ਨਿਗਾਹ ਰੱਖ ਮਰੀ ਨਿਗਾਹ ਰੱਖ ਤੇਰੀ ਭੈਣ ਤਾਂ ਨਹੀਂ ਹੁੰਦੀ ਨੂੰ ਵੱਡਾ ਇਹਨੂੰ ਮੇਰੇ ਸਾਲੇ ਨਾ ਕੋਈ ਨਹੀਂ ਆਉਂਦੀ ਚੱਕਦੇ ਚੱਕ ਕੱਢ ਪੈਸੇ ਕੱਢ ਮੈਂ ਨਹੀਂ ਯਾਰ ਦਿੰਦਾ ਐ ਕਿਵੇਂ ਦਿੰਦਾ ਸਾਲਿਆ ਤੇਰੀ ਭੈਣ ਵੀ ਤਾਂ ਸਾਡੇ ਪੈਸੇ ਦੀ ਰਾਜ ਕਰਦੀ ਐ ਭੈਣ ਤਾਂ ਮੇਰੀ ਐ ਨਾ ਫਿਰ ਪੈਸੇ ਕੱਢ ਓਏ ਬਕਵਾਸ ਨਾ ਮਾਰ ਕਰ ਲਿਆ ਆ ਦੇਖੋ ਫੀ ਲੈ ਕੇ ਕੀ ਕਰੀ ਜਾਣਾ ਹੋਇਆ ਮਸਾ ਮਸਾ ਜੱਟ ਕੋ ਨਜ਼ਾਰੇ ਆਇਆ ਜੀ ਆਪਾਂ ਜਾਣੀ ਦੇਣੇ ਬਾਪੂ ਤੂੰ ਕਿੱਧਰ ਤਿਆਰ ਹੋ ਰਿਹਾ ਅੱਜ ਤੂੰ ਕਿੱਧਰ ਤਿਆਰ ਹੋ ਰਿਹਾ ਓ ਮੈਂ ਤਾਂ ਉਹਨੂੰ ਸਿੰਮੂ ਨੂੰ ਛੱਡਣ ਜਾਉ ਹੈ ਚੋਰ ਨੂੰ ਛੱਡਣ ਜਾਉ ਅੱਛਾ ਹਾਂ ਭਾਬੀ ਹਾਂ ਦੋ ਕੱਪ ਚਾਹ ਦੇ ਬਣਾ ਦੇ ਆ ਹੁਣ ਭਾਂਡੇ ਮਾਜ ਕੱਟ ਕੇ ਬਿੰਦੇ ਬਿੰਦੇ ਚਾਹ ਪੀਣ ਨੂੰ ਦੱਸ ਕੀ ਹੋਇਆ ਮਚੇ ਬੂਥੇ ਵਾਲੀ ਰੜੀ ਰਿਹਾ ਕਰ ਤੂੰ ਅੱਜ ਤਾਂ ਇੰਨਾ ਖੁਸ਼ੀ ਦਾ ਦਿਨ ਆ ਵੀਰ ਆ ਰਿਹਾ ਛੁੱਟੀ ਮੈਨੂੰ ਫੋਨ ਕਰਾ ਉਹਨੇ ਹੁਣੀ ਬਾਪੂ ਅੱਛਾ ਹਾਂ ਬਣਾ ਦੇ ਭਾਬੀ ਬਣ ਕੇ ਇਹ ਤਾਂ ਵਧੀਆ ਗੱਲ ਆ ਬਣਾ ਦਣੀ ਆ 2 ਮਿੰਟ ਰੁਕ ਆਦਾ ਬਦ ਜਾਏਗਾ ਵਿੱਚ ਆਪਣੇ ਮੈਂ ਜਾਣਾ ਅੱਜ ਮੇਰੀ ਗੱਲ ਸੁਣੋ 2 ਵਾਲੀ ਬੱਸ ਤੇ ਬਗ ਜੀ ਐਡੀ ਕੀ ਕਾਲੀ ਹੋਈ ਆ ਤੈਨੂੰ ਜਾਣ ਦੀ ਉਹ ਮਾਸੜ ਕਹਿੰਦਾ ਮੈਂ ਛੱਡਾਂਗਾ ਪਾਪੇ ਮੇਰੀ ਗੱਲ ਸੁਣ 2 ਵਾਲੀ ਬੱਸ ਚੜਾਇਆ ਹੋਇਆ ਇਹਨੂੰ ਕੋਈ ਨਾ ਭਾਈ ਮਾਪੀ ਦੇਖ ਲੂੰਗਾ ਕੋਈ ਨਾ ਹਲੀ ਕੀ ਹੋਇਆ ਕੋਈ ਨਾ ਬਗ ਜੂਗਾ ਤੂੰ ਆਪੇ ਚਾਹ ਕਰ ਲੈ ਮੁੰਡੇ ਖਾਤਰ ਨਾ ਮੇਰੇ ਖਾਤਰ ਚਾਹ ਪੀ ਕੇ ਜਾਂਦੇ ਹਾਂ ਹਾਂ ਬਾਬੀ ਕਾ ਚਾਹ ਨਾ ਪਾਣਾ ਮੈਂ ਤਾਂ ਪੀਂਦਾ ਨਹੀਂਗਾ ਪੀ ਲਈ 2 ਮਿੰਟ ਉੱਥੇ ਬਹਿ ਜਾ ਮੰਜੇ ਤੇ ਮੈਂ ਲਿਆਉਣੀ ਆ ਬਣਾ ਕੇ ਪਈ ਐ ਮੱਛੀ ਪੀ ਕੇ ਮੇਰੇ ਭਾਈ ਨੂੰ ਛੱਡ ਕੇ ਆਉਂਦੀ ਮੱਛੀ ਪੀ ਉੱਥੇ ਬੈਠੋ ਉੱਥੇ ਜਾ ਕੇ ਬਹਿ ਜਾ ਹਲੀ ਚੋਰ ਬੰਦੇ ਨਾਲ ਕੋਈ ਮਿਲਾ ਜਾ ਨਹੀਂ ਨੀਚੇ ਬੈਠੋ ਸੈਟ ਡਾਊਨ ਹੋ ਜਾ ਮੇਰੀ ਗੱਲ ਸੁਣੋ ਪਾਪੇ ਐਵੇਂ ਨਾ ਬੋਲੋ ਨਾ ਫੇਰ ਕੀ ਹੋ ਗਿਆ ਜੇ ਇਹਨੇ ਗਲਤ ਕੰਮ ਕਰਤਾ ਹੈ ਤੁਸੀਂ ਉਹੀ ਸਿਰ ਚੜਦੇ ਇਹਨੇ ਤਾਂ ਗਲਤ ਕੰਮ ਕਰਤਾ ਇਹ ਤਾਂ ਸਾਂਪ ਚੱਕਿਆ ਕੱਲ ਨੂੰ ਕੋਈ ਹੋਰ ਚੱਕੂ ਹੈ ਬਾਬੂ ਹੋਰ ਦਾ ਹੋਰ ਮੈਨੂੰ ਕਹਿੰਦੀ ਸੀ ਵੀ ਮੈਂ ਚੱਕਿਆ ਮੇਰਾ ਬੁੱਢਾ ਹੁੰਦਾ ਹਾਂ ਗੱਲ ਫਰਾਹਾ ਦੇ ਕੇ ਕਿਉਂ ਨਾ ਮੈਂ ਮੇਰੀ ਗੱਲ ਸੁਣੋ ਜੀ ਉਹੀ ਨਾ ਬੋਲੀ ਜਾ ਕੋਈ ਨਾ ਬਗ ਜੂਗਾ ਅੱਜ ਦਾ ਦਿਨ ਆ ਇਹ ਕਿਹੜਾ ਵਿਚਾਰਾ ਉਰੀ ਰਹੂਗਾ ਧੱਕੇ ਮਾਰ ਕੇ ਕੱਢ ਰਿਹਾ ਉਰੇ ਆ ਜਾ ਛੋਟੇ ਉਰੇ ਬੈਠ ਨਾ ਭਈ ਮੈਂ ਮੰਜੇ ਤੇ ਉਹ ਕੁਰਸੀ ਤੇ ਹੋਰ ਨੂੰ ਨਹੀਂ ਸੀ ਬੈਠਣ ਦੇ ਉਹ ਕੁਰਸੀ ਪਈ ਆ ਚੱਕ ਲੈ ਤੂੰ ਭਈ ਚਾਹ ਕਰ ਲੈ ਬੈਠ ਜਾ ਫਿਰ ਜੇ ਆਕੜ ਨਾਲ ਕਹਿੰਦੇ ਹੋ ਨਾ ਚਾਹ ਕਰ ਲੋ ਮੈਂ ਕੋਈ ਨਹੀਂ ਕਰਕੇ ਦਿੰਦੀ ਉਹ ਖੜ ਜਾ ਤੂੰ ਚਾਹ ਦਾ ਭਾਬੀ ਕੋਈ ਨਾ ਆਪਣੇ ਮੰਜੇ ਤੇ ਬੈਠ ਆਥਰੇ ਛੱਡ ਆਵਾਂਗੇ ਮੰਜੇ ਤੇ ਬੈਠ ਜਾ ਖੜੋ ਮੰਜੇ ਤੇ ਬੈਠ ਬੈ ਜਾ ਮੇਰਾ ਬਟੂਆ ਤਾਂ ਨਹੀਂ ਉਹ ਇੱਧਰ ਰੱਖ ਲਵਾ ਉਹਦਾ ਸਮਾਨ ਬੱਲਾ ਭਾਈ ਬੋਲੀ ਜਾਂਦੇ ਰਹਿੰਦੇ ਨੇ ਤੂੰ ਆਥਰੇ ਛੱਡੇ ਨਾਲ ਸੰਨੀ ਸੱਪਾ ਕਰ ਦੂੰ ਮੈਂ ਜਾਣ ਅੱਜ ਕਿਤੇ ਕੰਮ ਜ਼ਰੂਰੀ ਕਿਹੜੀ ਕਰੂ ਇਹ ਖਾਣ ਵਾਲੀ ਸੰਨੀ ਮਸੜ ਮੈਂ ਕਹਿੰਦਾ ਸੀਗਾ ਮੈਂ ਕੱਲ ਨੂੰ ਭਾਗ ਜਾਊਂਗਾ ਇਹਦਾ ਮੈਂ ਉਹਨੂੰ ਜੀਜੇ ਨੂੰ ਮਿਲ ਕੇ ਭਗ ਜਾਊਂਗਾ ਮੈਂ ਜੀਜੇ ਦੇ ਯਾਰ ਲੂਲਾ ਲੱਗਿਆ ਹੋਇਆ ਤੂੰ ਭਗ ਜਾ ਫਿਰ ਸਾਨੂੰ ਚੋਰ ਵਾਲਾ ਬੰਦਾ ਪਸੰਦ ਨਹੀਂ ਹਾਂ ਸਹੀ ਗੱਲ ਹੈ ਨਾ ਭਾਈ ਇਹ ਨਾਲ ਤੇ ਚਾੜਾ ਚਾਹ ਚੂ ਜੀ ਕਿਹੜੀ ਪੀਵਾਂਗੇ ਭਾਈ ਆਪਦਾ ਚਾਲੂ ਕਰ ਦਵੱਲ ਬਾਪੂ ਅੱਗੇ ਤੋਂ ਨਹੀਂ ਜਾ ਸਕਦਾ ਐ ਦੱਸ ਪਹਿਲੇ ਚੱਕੀ ਕਰ ਤੂੰ ਤੇਰਾ ਮਕਸਦ ਕੀ ਦੀ ਆ ਇਹਦਾ ਹਾਂ ਕੀ ਤੇਰੀ ਸਿਚੁਏਸ਼ਨ ਕੀ ਦੀ ਓਏ ਚੱਕਣ ਵਾਲੀ ਕਿਉਂ ਚੱਕੀ ਦੀ ਕਿਹਨੇ ਕਿਹਾ ਦੀ ਲੋੜ ਜੀ ਸੀ ਪੈਸੇ ਦੀ ਲੋੜ ਸੀ ਕੱਲ ਨੂੰ ਮੇਰਾ ਮੰਗ ਲੈਂਦਾ ਸਾਲਿਆ ਉਰੇ ਭੈਣ ਦੀ ਖਾਨਾ ਅੱਗੇ ਕਿ ਤੈਨੂੰ ਦਿੱਤੇ ਨਹੀਂ ਪਹਿ ਹੈ ਤੂੰ ਸਿੱਖੇ ਤੋਂ ਚੋਰੀ ਕਰਨਾ ਭਲਾ ਇਹ ਦੱਸ YouTube ਤੋਂ ਦੇਖਿਆ ਸੀ ਭਾਈ ਦੇਖੋ YouTube ਤੇ ਸਿੱਖਦੇ ਹੁੰਦੇ ਨੇ ਚੋਰੀ ਕਰਨਾ ਹੁਣ ਯਾਰ ਚੱਕੀ ਕਿਹਦੇ ਚੱਕੀ ਗਿਆ ਮਰੀ ਨਿਗਾਹ ਰੱਖ ਮਰੀ ਨਿਗਾਹ ਰੱਖ ਤੇਰੀ ਭੈਣ ਤਾਂ ਨਹੀਂ ਹੁੰਦੀ ਨੂੰ ਵੱਡਾ ਇਹਨੂੰ ਮੇਰੇ ਸਾਲੇ ਨੂੰ ਨਾ ਕੋਈ ਨਹੀਂ ਆਉਂਦੀ ਚੱਕਦੇ ਕਾਹਨੂੰ ਐ ਮਸਲਾ ਕਿਉਂ ਮਰੀ ਜਾਂਦੇ ਇਹਨੂੰ ਭਾਈ ਕੁਛ ਨਹੀਂ ਹੁੰਦਾ ਇਹਨੂੰ ਖੜੇ ਹੋ ਜਾ ਛੱਡ ਕੇ ਹੁਣ ਇਹਨੂੰ ਚਾਲਾ ਹਾਂ ਬਾਪੂ ਬੱਸ ਤੇ ਵੀ ਨਿਗਾਹ ਰੱਖੀ ਕਿਤੇ ਸਵਾਰੀ ਦਾ ਝੋਲਾ ਝਾਲਾ ਚੱਕ ਲੈ ਇਹ ਇਹਦਾ ਕੀ ਪਤਾ ਹੁੰਦਾ ਹਾਂ ਕੋਈ ਨਾ ਮੈਨੂੰ ਸਮਝਾ ਦੂੰਗੀ ਅੱਜ ਤੋਂ ਬਾਅਦ ਕੋਈ ਗਲਤੀ ਨਹੀਂ ਕਰਦੇ ਭਾਈ ਤੇਰੇ ਵੱਡੇ ਭਾਈ ਨਾਲ ਰਹਿ ਜਾ ਕਰੂਗਾ ਅਸੀਂ ਨਹੀਂ ਰੱਖਦੇ ਰੁਖਦੇ ਹੁਣ ਅੱਖਾਂ ਜਾਂ ਭਰੀ ਜਾਂਦਾ ਬਾਪੂ ਉਹਦੇ ਘਰ ਵਾਲੀ ਤਾਂ ਉਹਦੇ ਹੀ ਨਹੀਂ ਢਿੱਡ ਭਰਦੀ ਐਦਾ ਬੱਪਰ ਕਿੱਥੋਂ ਭਰ ਦੂਗਾ ਯਾ ਸਾਨੂੰ ਕੀ ਆ ਚਾਹੇ ਡੇਰੇ 'ਚ ਖਾ ਕੇ ਆਵੇ ਚਾਹੇ ਗਵਾਂਢੇ 'ਚ ਖਾ ਕੇ ਆਵੇ ਸਾਨੂੰ ਕੋਈ ਚੱਕਰ ਨਹੀਂ ਹੈ ਲੋ ਠੀਕ ਆ ਨਾ ਅਸੀਂ ਤਾਂ ਭਾਈ ਤਰਸ ਕਰਕੇ ਕਰਾਂ ਦੀ ਵੀ ਤੇਰੀ ਚਾਹ ਮਾਂ ਨਹੀਂ ਹੈਗੀ ਚੱਲ ਤੇਰਾ ਜੀ ਲੱਗ ਜਾ ਗੁਰੂ ਫੌਜੀ ਗਿਆ ਹੁੰਦਾ ਹਾਂ ਹੈ ਦੋ ਜੀ ਇੱਕ ਕਰ ਬਾਪੂ ਕੋਈ ਨਾ ਹੈ ਇਹ ਹੋਰੀ ਮਾਫੀ ਮੰਗਾ ਦੋ ਪੈਰ ਹੱਥ ਲਵਾ ਪੈਰ ਹੱਥ ਲਾ ਪੈਰ ਹੱਥ ਲਾ ਨਾ ਵਸੜ ਮੇਰੇ ਵੀ ਲਾ ਮੇਰੇ ਲਾ ਮੇਰੇ ਵੀ ਲਾ ਹਾਂ ਸਨੇ ਕਾਤੋਂ ਲਾ ਰਹੇ ਕਿਉਂ ਛਾਂਪ ਚੱਕੀ ਆ 4 ਤੋਲੇ ਦੀ ਛਾਂਪ ਆ ਅੱਧ ਮੇਰਾ ਛਾਂਪ ਚ ਇੱਕ ਪੈਰ ਦੇ ਲਾ ਦੇ ਮੇਰੇ ਹਾਂ ਠੀਕ ਹੈ ਹਾਂ ਹਾਂ ਆਇਆ ਕਿ ਮਿਲ ਲਵਾ ਕਾਲਾ ਮੂੰਹ ਕਰਾਉ ਕਿਸੇ ਦਾ ਕੁਝ ਹੋਰ ਗੱਲ ਕਰਨਾ ਮਦਾਂ ਮੈਂ ਬ੍ਰਿਜ ਖੜਾ ਹੋਣਾ ਯਾਰ ਮੈਂ ਸਮਝਾ ਦੂੰਗੀ ਕੋਈ ਨਾ ਤੁਸੀਂ ਠੰਡੇ ਹੋ ਜਾਓ ਕੁਝ ਨਹੀਂ ਕਰਦਾ ਮਸਲਾ ਗੱਲ ਸਿੱਧਾ ਜਾ ਗੱਲ ਛੁੱਟਦਾ ਹੋਇਆ ਅੱਜ ਤੋਂ ਬਾਅਦ ਚੀਜ਼ ਵੀ ਮੰਗ ਕੇ ਲੈਣੀ ਹੈ ਕਿ ਸਾਰਾ ਕੁਝ ਮੰਗ ਕੇ ਕੁਝ ਦੁਬਾਰੇ ਦੇਖ ਲੈ ਲੱਤ ਤੋੜ ਦੂੰ ਤੂੰ ਸਾਰਾ ਜਮਾ ਸ਼ਰਮ ਨਹੀਂ ਉਧਰੀ ਭੈਣ ਦੀ ਤੂੰ ਗਹਿਣੇ ਚੱਕੀ ਜਾਂਦਾ ਹੈ ਇਸ ਕਰ ਦੱਸੇ ਤੇਰੀ ਬਹੂ ਦੇ ਨਹੀਂ ਚੱਕੇ ਮੇਰੀ ਚੱਕੇ ਹੈਲੋ ਮੇਰੀ ਬਹੂ ਦੇ ਕਿਉਂ ਨਹੀਂ ਇਹ ਛਾਂਪ ਅੰਡਰਗਰਾਉਂਡ ਹੋ ਕੇ ਕਿਹਨੂੰ ਪੈਣੀ ਹੈ ਮੇਰੀ ਬਹੂ ਨੂੰ ਪੈਣੀ ਸੀ ਭਾਬੀ ਨਾ ਕਿਆ ਤੈਨੂੰ ਇੰਨਾ ਕੁਛ ਤਾਂ ਪਤਾ ਤੂੰ ਸੱਚ ਦੀ ਨਹੀਂ ਚਾਹ ਕਰ ਲਿਆ ਤੂੰ ਹੋਈਆਂ ਸੱਚ ਦੀ ਨਹੀਂ ਇਹ ਤਾਂ ਹਾਂ ਹਾਂ ਬੌਲੀ ਲੈ ਲੈ ਚਾਹ ਦੇ ਨਾਲੇ ਨਿਕੜੂ ਪੀਣ ਦੀ ਤਾਂ ਅੱਗ ਲੱਗੀ ਹੋਈ ਆ ਸੰਨੀ ਕਰ ਲਾ ਤੁਹਾਡੀ ਮਾਂ ਰਿੰਗੀ ਜਾਂਦੀ ਆ ਇਹਨੂੰ ਕਹਿੰਦੇ ਕਿਉਂ ਹੈ ਕਿ ਨੌਕਰ ਰੱਖਿਆ ਹੋਇਆ ਤੁਹਾਡਾ ਪਹਿਲੇ ਰੋਟੀਆਂ ਖਾਣੇ ਨੇ ਤਾਂ ਨੌਕਰ ਮੰਗੂ ਕੰਮ ਕਰਾਵਾਂਗੇ ਮੇਰੀ ਗੱਲ ਸੁਣ ਲੈ ਹਾਂ ਚੁੱਪ ਕਰਕੇ ਕੰਮ ਲੱਗ ਜਾ ਤੂੰ ਵੀ ਤਾਂ ਇੱਥੇ ਵਿਹਲਾ ਹੀ ਹੈਲੋ ਮੈਂ ਨਹੀਂ ਕੰਮ ਕਰਦਾ ਠੀਕ ਆ ਨਾ ਮੈਂ ਨਹੀਂ ਮੈਂ ਜਾਣਾ ਯਾਰ ਅੱਜ ਬਗ ਜਾਂਦਾ
बापू लगे हो गया मिल गया मुंडा अपना छुरी वर्गा सोहना सुनखा मिल गया मैसड़ी नुकर गई चांबल गई पहले जो नवी नवी आई थी बापू है ਉਦੋਂ ਪਾਣੀ ਭਰ ਦਿੱਤੀ ਆਪਣਾ ਮੇਰੀ ਗੱਲ ਸੁਣ ਦੇਖ ਲੈ ਇਹਨੂੰ ਯਾਰ ਮੈਂ ਕਹਿੰਦਾ ਛੱਡੇ ਹੋਣਾ ਮੁੰਡੇ ਜੀ ਨੂੰ ਉਹ ਕੀ ਕਰਾਉਣਾ ਕੁਝ ਹੋਰ ਚੱਕ ਨਹੀਂ ਬਾਪੂ ਰੱਖੋ ਉਹਨੂੰ ਕੋਈ ਗੱਲ ਨਹੀਂ ਜੇ ਮੇਰੇ ਸਕਦਾ ਹੂੰ ਆਪਾਂ ਤਾਂ ਨਿਗਾਹ ਰੱਖਿਆ ਕਰਾਂਗੇ ਹੁਣ ਜੇ ਕੋਈ ਇੱਧਰ ਉੱਧਰ ਆਪਣਾ ਘਰ ਨਹੀਂ ਸੁਣਨਾ ਛੱਡ ਕੇ ਜਾਂਦੇ ਜਿਹਦੇ ਕਮਰੇ 'ਚ ਬੜੂ ਪੂਰੀ ਨਿਗਾਹ ਆਪਾਂ ਰੱਖਾਂਗੇ ਜੇ ਇਹਨੇ ਅੱਧ ਬਾਰੂ ਹਰਕਤ ਕਰੀ ਫਿਰ ਛੱਡ ਕੇ ਆਵਾਂਗੇ ਬਾਪੂ ਕੰਮ ਬਹੁਤ ਕਰਦਾ ਹੂੰ ਲੱਗਦਾ ਤੈਨੂੰ ਕਰਦਾ ਬਾਪੂ ਮੈਂ ਐਸਾ ਹੁਣ ਤੇਰੇ ਤੋਂ ਤਾਂ ਬਣਦਾ ਨਹੀਂ ਮੈਂ ਚੱਲ ਬਾਹਰ ਅੰਦਰ ਰਹਿਣਾ ਮੇਰਾ ਬਿਜ਼ਨਸ ਦਾ ਕੰਮ ਹੁੰਦਾ ਮੈਂ ਸਹੀ ਸਮਝਦਾ ਸਾਰੀਆਂ ਹੈ ਰੱਖ ਲੈਣ ਬਾਪੂ ਮੰਨ ਮੇਰੀ ਗੱਲ ਦੇਖ ਲੈਣੇ ਇੱਕ ਵਾਰੀ ਨਹੀਂ ਮੈਂ ਲੱਤ ਤੋੜੂ ਜੇ ਕੁਛ ਦੁਬਾਰੇ ਚੱਕ ਫਿਰ ਤਾਂ ਮੈਂ ਵੀ ਵੱਢੂ ਇਹਨੂੰ ਮੈਂ ਵੀ ਵੱਢੂ ਤੂੰ ਕਿਹੜਾ ਕਰਦਾ ਕੋਪਰੇ ਜਗਾ ਤੂੰ ਵਿਆਹ ਵਿਊ ਕਰਾ ਲਾ ਓਏ ਤੈਨੂੰ ਦੱਸਾਂ ਮੈਂ ਬਾਪੂ ਸਪਰੈਸ ਇਹਦਾ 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 ਤਾਂ ਮੈਂ ਲਾ ਲਿਆ ਸਾਹਿਬ ਇਹਦਾ ਕਿਹੜਾ ਆਪਾਂ ਨੂੰ ਦੂ ਫੁਲਕੇ ਇਹਦਾ ਕੰਮ ਤਾਂ ਕਢਾਊਗੀ ਕੋੜਨਾ ਕੋਈ ਨਾ ਬਾਪੂ ਤੂੰ ਦੇਖੀ ਮੈਂ ਲੈ ਕੇ ਆਊਂਗਾ ਸੋਨੇ ਦੇ ਰੁਪਏ ਵਰਗੀ ਬਹੂ ਲੈ ਕੇ ਆਊਂਗਾ ਪੁੱਤ ਮੇਰੇ ਦੇਖਦੇ ਉਹ ਮੈਂ ਦੇਖ ਜਾ ਮੇਰੇ ਪੋਤਿਆਂ ਦਾ ਮੂੰਹ ਦੇਖ ਜਾ ਮੈਂ ਹੈ ਮੈਂ ਤੈਨੂੰ ਸਰਪ੍ਰਾਈਜ਼ ਹੀ ਦੇਊਂਗਾ ਜਰਨੈਲ ਕਹਿੰਦਾ ਤੇਰਾ ਸਰਪ੍ਰਾਈਜ਼ ਦੇਊਂਗਾ ਕਹਿੰਦਾ ਤੇਰਾ ਵਾਲਾ ਬੀਬੀ ਜਾਂ ਵੱਧਦਾ ਹੁਣ ਨਹੀਂ ਕਹਿੰਦਾ ਕੋਈ ਨਾ ਬਾਪੂ ਕੋਈ ਚੱਕਰ ਨਾ ਮੰਨ ਜਦੋਂ ਮੇਰੀ ਵਾਲੀ ਆ ਗਈ ਠੀਕ ਹੈ ਨਾ ਤਰੈਣ ਵਧੀਆ ਫਸਟ ਕਲਾਸ ਆਪਾਂ ਤੇ ਕੇਅਰ ਕਰਿਆ ਕਰਾਂਗੇ ਚੰਗਾ ਆ ਝੋਟੀ ਜੀ ਰਿੰਗੀ ਜਾਂਦੀ ਹੈਗੀ ਚੱਲ ਤੂੰ ਝੋਟੀ ਦੇਖ ਬਾਪੂ ਤੂੰ ਝੋਟੀ ਦੇਖ ਮੈਂ ਆਇਆ ਮੜਾ ਆ ਹੈਲੋ ਗੁੱਗੂ ਹਾਂ ਬੋਲੋ ਚੱਲ ਗਏ ਸੀ ਤੁਸੀਂ ਖਾਣਾ ਖਾ ਲਏ ਸੀ ਨਹੀਂ ਕੁਛ ਨਹੀਂ ਮੈਂ ਤਾਂ ਗਿਆ ਹੋਇਆ ਸੀਗਾ ਬੁਲਟ ਚੱਲ ਕੇ ਆਹ ਫੋਟੋ ਇੱਕ ਮਿੰਟ ਫੋਟੋ ਆ ਗਈ ਮੈਂ ਦੇਖ ਲਈ ਤੁਹਾਡੀ ਹਾਂ ਮੈਂ ਗਿਆ ਹੋਇਆ ਸੀ ਬੁਲਟ ਜਿਹਾ ਲੈ ਕੇ ਅਤੇ ਮੈਂ ਆਉਣਾ ਕੋਈ ਨਾ ਸ਼ਾਮ ਤੱਕ ਮਾਰਦਾ ਗੇੜਾ ਲੱਡੂ ਆਉਣਾ ਸੋਹਣੀਏ ਮਖਾਣੇ ਲੱਗੇ ਗਾਉਣ ਨੀ ਲੈ ਬਾਈ ਠੀਕ ਹੈ ਬਾਈ ਫੌਜੀ ਆ ਗਿਆ ਚੱਲ ਇਹਦੇ ਨਾਲ ਕਰਦੇ ਹਾਂ ਕੋਈ ਸਲਾਹ ਕਹਿੰਦਾ ਮੇਰੇ ਸਾਲੇ ਜਿਹੇ ਜਿਹੇ ਨੇ ਹੈਗੇ ਨੇ ਬਹੂ ਵੀ ਇਹੀ ਜੀ ਹੈ ਤਾਂ ਜਾ ਸਕਦੇ ਇਹਨੂੰ ਕਹਿੰਦੇ ਆ ਮੇਰਾ ਸਲਾਹ ਮਰਦਾ ਹਾਂ ਵਧੀਆ ਤੂੰ ਦੱਸ ਤੂੰ ਆ ਗਿਆ ਹੈ ਫੌਜੀ ਮੈਂ ਚਾਰ ਕੁ ਦਿਨਾਂ ਦੀ ਛੁੱਟੀ ਆ ਗਿਆ ਫੌਜੀ ਬਾਈ ਸਤਿ ਸ਼੍ਰੀ ਅਕਾਲ ਬਾਪੂ ਹਾਂ ਹਾਂ ਠੀਕ ਆ ਮੱਲਾ ਹਾਂ ਬਾਪੂ ਠੀਕ ਆ ਆ ਲੈ ਕੇ ਆਇਆ ਤੈਨੂੰ ਹੈ ਹਾਂ ਇਹ ਲੈ ਆਇਆ ਸੀ ਮੈਂ ਫੋਨ ਕਰਦਾ ਸੀ ਇਹਨੂੰ ਕੱਲ ਕਿੰਨੇ ਟਾਈਮ ਦੀ ਆ ਗਿਆ ਛੁੱਟੀ 4 ਦਿਨ ਹੀ ਆਇਆ ਬਸ ਅੱਛਾ ਹੁਣ ਹੀ ਆਇਆ ਭਾਈ ਚਾਹ ਪਾਣੀ ਕੋਈ ਉਖੜੇ ਵਾਲੀ ਵਾਲਾ ਮੁੰਡਾ ਵੀ ਨਾਲ ਹੀ ਆਇਆ ਅੱਛਾ ਅੱਛਾ ਕਿੰਨੇ ਜਣੇ ਆਇਆ ਸੀ ਚਾਹ ਹੁਣ ਦਾ ਲਾ ਜਾ ਮਹੀਨਾ ਉਹ ਸੰਗਰੂਰ ਵਾਲਾ ਬਲਜੀਤਾ ਅਸੀਂ ਤਿੰਨੇ ਜਣੇ ਆਇਆ ਮਹੀਨਾ ਲਾ ਜਾ ਜੇ 4-5 ਦਿਨਾਂ ਦੇ ਕਹੇ ਤੇ ਵਧਾ ਦੋ ਛੁੱਟੀ ਮਸਾਂ ਤਾਂ ਆ ਵਧ ਨਹੀਂ ਮੈਂ ਦੁਬਾਰੇ ਆ ਜੂ ਫਿਰ 15 ਦਿਨਾਂ ਬਾਅਦ ਫੇਰ ਆ ਜੂ ਆ ਜਾ ਗਾ ਨਹੀਂ ਵਧ ਦੀ ਬਾਪੂ ਉਹ ਪਹਿਲਾਂ ਲਿਖਾਉਣਾ ਪੈਂਦਾ ਉਹਦਾ ਕਾਗਜ਼ ਪੱਤਰਾਂ 'ਚੋਂ ਤਾਂ ਅੱਛਾ ਭਾਈ ਰਾਮਪੜੀ ਲੈ ਕੇ ਆਇਓ ਲੈ ਕੇ ਆਇਆ ਹੋਰ ਮੈਨੂੰ ਪਤਾ ਸੀ ਉਹੀ ਤਾਂ ਮੈਂ ਤੇਰੇ ਕਰਕੇ ਮੰਗਾਈਆ ਮੈਂ ਤਾਂ ਉੱਠਿਆ ਤਾਂ ਜਾਂਦਾ ਨਹੀਂ ਜੁੜ ਕੇ ਰਹਿ ਜਾਂਦਾ ਨਾਲ ਮੈਨੂੰ ਥੋੜਾ ਜਿਹਾ ਖੰਗ ਜੀ ਰਹਿੰਦੀ ਆ ਹੁਣ ਤੇਰਾ ਬਾਪੂ ਮੈਨੂੰ ਹਰ ਟਾਈਮ ਫੇਕਰ ਰਹਿੰਦਾ ਉੱਥੇ ਸਪੈਸ਼ਲ ਲੈ ਕੇ ਆਇਆ ਤੇਰੇ ਵਾਸਤੇ ਹੁਣ ਗਿਆ ਦੀ ਫੌੜਾ ਜਾਂ ਲੈ ਕੇ ਉੱਥੇ ਰਾਖ ਜੀ ਚ ਮਹਾ ਮਾਰਿਆ ਮਹਲਾ ਸੁਣ ਚ ਖੰਗ ਛੜਕੀ ਮੇਰੇ ਸਾਲਾ ਮਾਸਾ ਆਇਆ ਇੱਧਰ ਬਾਈ ਉਹ ਮੈਂ ਦੇਖਣਾ ਇਹਦੀ ਭਰਤੀ ਦੇਖ ਲੈ ਮੈਂ ਤਾਂ ਤੈਨੂੰ ਆਪ ਕਹਿਣਾ ਹੁਣ ਆ ਮੂਰੇ ਆਉਣ ਵਾਲੀ ਨਹੀਂ ਉਹ ਕਰ ਲੈ ਚਾਹ ਕਰ ਲੈ ਉਹ ਕਹਿੰਦੇ ਠਹਿਰ ਕੇ ਪੀਵਾਂਗੇ ਜੀ ਚਾਹ ਠਹਿਰ ਕੇ ਪੀਵਾਂਗੇ ਕਹਿੰਦੇ ਬਾਦਲ ਨੂੰ ਫਰਦੀ ਫੁਰਦੀ ਹਾਂ ਹੋਰ ਥੱਕ ਗਿਆ ਵਿਚਾਰਾ ਕਰੀ ਲੈ ਜਿਹੜੀਆਂ ਕੁੜੀਆਂ ਜਿੰਨੇ ਵੀ ਕਾਲਜਾਂ ਚ ਪੜ੍ਹਦੀਆਂ ਨੇ ਉੱਥੇ ਮੈਂ ਕੱਲੀ ਕੱਲੀ ਦਾ ਰੋਕ ਕੇ ਆਈ ਕਾਰਡ ਚੈੱਕ ਕਰਦਾ ਮੈਨੂੰ ਅਫਸਰਾਂ ਨੇ ਡਿਊਟੀ ਲਾ ਦੀ ਮੈਨੂੰ ਕਹਿੰਦਾ ਤੂੰ ਵਿਹਲੀ ਹੈ ਬਾਪੂ ਨਾਲ ਮਤਲਬ
ਜਾਣ ਦੇ ਨੇ ਉਹ ਬਾਪੂ ਨੂੰ ਆਪਣੇ ਨਾਲ ਛੱਡ ਦੇ ਤੂੰ ਇਹੋ ਜਿਹੇ ਕੰਮ ਤੂੰ ਭਰਤੀ ਦੇਖ ਲੈ ਆ ਹੁਣ 2 ਮਹੀਨਿਆਂ ਨੂੰ ਤੈਨੂੰ ਕੋਈ ਕਿਵੇਂ ਰੱਖਿਆ ਗਿਆ ਦੀ ਤੂੰ ਮੈਂ ਤਾਂ ਦੱਸਿਆ ਨਹੀਂ ਤੈਨੂੰ ਦੱਸਿਆ ਨਹੀਂ ਬਾਪੂ ਤੈਨੂੰ ਜਮੀ ਨਹੀਂ ਪਤਾ ਬਾਪੂ ਓ ਮੇਰੇ ਤਾਂ 10,000 ਦੀ ਕੋੜੀ ਕਿਤੇ ਤਾਂ ਕਹਿੰਦਾ ਮੈਂ ਆਨਲਾਈਨ ਪਤਾ ਨਹੀਂ ਕੀ ਕਰਦਾ ਇਹਦਾ ਅੱਗ ਲੱਗਣਾ ਕੁਛ ਓਏ ਓ ਐਵੇਂ ਬਾਪੂ ਨੂੰ ਦੱਸਿਆ ਨਹੀਂ ਓ ਬਾਪੂ ਪਰਸੋਂ ਹੀ ਜੁਆਇਨਿੰਗ ਹੋਈ ਆ ਮੇਰੀ ਅੱਛਾ ਹਾਂ ਵਧੀਆ ਕੰਮ ਆ ਉਹਦਾ ਕੋਈ ਆਦੇ ਔਖਾ ਕੰਮ ਨਹੀਂ ਹੈਗਾ ਇੱਕ ਤਾਂ ਜਾਣ ਦਾ ਵਾਲਿਆਂ ਨੂੰ ਐ ਲਿਹਾਜ਼ ਆ ਬਈ ਬਣੀ ਹੋਈ ਆਪਣੀ ਤੈਨੂੰ ਪਤਾ ਤਾਂ ਹੈ ਐ ਕਰੂ ਓਏ ਫਿਰ ਉਹ ਕਰਦੇ ਤੂੰ ਮੜ ਜਾ ਉਹ ਦੇਖ ਕਿਆ ਉਧਰ ਮੈਂ ਸਕਣੀ ਉਹ ਨਹੀਂ ਮੈਨੂੰ ਲੱਗਦਾ ਉਹ ਰਹਿੰਦੀ ਹੁਣ ਬਾਪੂ ਮੈਂ ਆ ਗਿਆ 1 ਮਿੰਟ ਪਤਾ ਨਹੀਂ ਕਿਹਦਾ ਆ ਹੁਣ ਫੋਨ ਆ ਇਹਦਾ ਆਪੇ ਹੀ ਆ ਡਿਊਟੀ ਵਾਲਿਆਂ ਦਾ 2 ਕੁੜੀਆਂ ਦੇ ਆਈ ਕਾਰਡ ਖੋ ਗਏ ਖੰਗ ਹੋ ਰਹੀ ਆ ਮੈਨੂੰ ਕੋਈ ਨਾ ਬਾਪੂ ਤੇਰੀ ਦਵਾਈ ਮੈਂ ਲੈ ਕੇ ਆਇਆ ਅੱਛਾ ਸਾਰਾ ਕੁਝ ਹੋਰ ਮੈਂ ਤਾਂ ਪਿਆਰ ਆ ਪੀਣੀ ਉਹ ਥੋੜੀ ਆ ਅੱਛਾ ਹਾਂ ਉਹਦੇ ਮੰਗੂ ਨਹੀਂ ਪੀਣੀ ਕੋਈ ਨਾ ਨਾਲੇ ਬਾਪੂ ਤੂੰ ਨਿਗਾ ਰੱਖਿਆ ਕਰ ਜਸੇ ਦੀ ਭਾਈ ਮੈਂ ਕੀ ਨਿਗਾ ਰੱਖਾਂ ਆਹੀ ਉਮਰ 'ਚ ਵਿਗੜ ਜਾਂਦੇ ਨੇ ਜਵਾਕ ਜੇ ਮੈਂ ਬੋਲਾਂ ਹਨਾ ਤਾਂ ਤੇਰੀ ਘਰ ਵਾਲੀ ਬੋਲਦੀ ਆ ਉਹ ਬੋਲਦਾ ਮੈਂ ਤਾਂ ਬੋਲਦੀ ਨਹੀਂ ਕਿਉਂ ਉਹ ਕੀ ਕਹਿੰਦੀ ਆ ਤੈਨੂੰ ਉਹ ਲੜ ਪੈਂਦੀ ਆ ਸੌਰੀ ਹੋਰ ਗੱਲ ਕਰ ਤੂੰ ਨਾ ਕਰੀ ਉਹਦੇ ਲਵੇ ਗੱਲ ਕੋਈ ਵੀ ਬਾਪੂ ਆਏ ਕਹਿੰਦਾ ਤੀ ਆ ਵੀ ਪਿਆਰ ਜੇ ਨਾ ਸਮਝਾ ਦੀ ਪੁੱਤ ਕੋਈ ਨਹੀਂ ਮੈਂ ਸਮਝਾ ਕੇ ਦੇ ਬਾਪੂ ਤੂੰ ਵਰਦੀ ਬੁਰਦੀ ਬਦਲ ਲੈ ਪੁੱਤ ਫਿਰ ਹਾਂ ਵਰਦੀ ਬਦਲ ਲੈਣਾ ਉਹ ਮੈਂ ਕਹਿੰਦਾ ਸੀ ਮੈਂ ਪੈਸੇ ਜੇ ਲੈ ਕੇ ਆਇਆ ਸੀ ਥੋੜੇ ਜਿਹੇ ਉਹ ਪਾਰਟੀ ਦਾ ਨਵੇੜ ਦਿੰਦੇ ਆ ਕੋਈ ਨਾ ਤੂੰ ਕਰ ਨਵੇੜ ਦਾਂਗੇ ਤੂੰ ਨਾ ਬੌਲਿਆ ਇਹ ਜਾਂ ਫਿਕਰ ਕਰਿਆ ਕਰ ਹਜੇ ਹੈਗਾ ਤੇਰਾ ਕੋਈ ਨਹੀਂ ਬਾਪੂ ਟੈਨਸ਼ਨ ਨਾ ਲਿਆ ਕਰ ਤੂੰ ਹੀ ਆ ਮੇਰਾ ਤਾਂ ਸਹਾਰਾ ਦਾ ਮੇਰੇ ਕੋਈ ਨਹੀਂ ਬਾਪੂ ਕੋਈ ਨਹੀਂ ਹੈ ਹਾਂ ਦੇਖੀ ਪੁੱਤ ਠੀਕ ਆ ਹਾਏ ਹਾਏ ਸ਼ਾਮ ਨੂੰ ਆਪਦੇ ਆਪ ਲਾਲੀ ਚੁੱਪ ਜੇ ਕਰਕੇ ਮੈਨੂੰ ਨਾ ਦੱਸ ਮੈਂ ਪੈ ਜਾ ਚੰਗਾ ਕੋਈ ਨਾ ਠੀਕ ਆ ਬਣਾਲੀ ਜਾ ਹੈਲੋ ਹਾਂ ਹੱਥਣ ਜਾਊਂਗਾ ਮੈਂ ਕੀ ਬਰਗਰ ਚੰਗਾ ਲਿਆ ਦੂੰਗਾ ਕਿਸ਼ਤਾਂ ਦੀ ਦੇਖ ਪੱਪੀ ਦੇ ਦੇ ਮਾੜੀ ਜਿਹੀ ਤਾਂ ਕਰਦੇ ਇੱਕ ਤਾਂ ਗਰਮੀ ਲੱਗੀ ਜਾਂਦੀ ਨਾ ਮੈਂ ਗੱਡੀ 'ਚ ਬੈਠਾ ਤੀ ਏ ਸੀ ਨਹੀਂ ਮੈਂ ਹੁਣ ਕੀਤਾ ਹੈਗਾ ਤਾਂ ਕਰਕੇ ਮੈਨੂੰ ਜ਼ੁਕਾਮ ਜਿਹਾ ਹੋ ਗਿਆ ਤੀ ਪਰਸੋਂ 1-2 ਦੇ ਦੇ ਮਾੜੀ ਜਿਹੀ ਦੇ ਦੇ ਭੋਰਾ ਕੁ ਦੇਣੀ ਨਹੀਂ ਆਉਂਦੀ ਅੱਛਾ ਮੇਰੀ ਸੌਖੀ ਹੈ ਅੱਖਾਂ ਬੰਦ ਕਰ ਕਰ ਲਿਆ ਆ ਦੇਖੋ ਫੀਲ ਲੈ ਕੇ ਕੀ ਕਰੀ ਜਾਣਾ ਤੁਸੀਂ ਤੁਹਾਨੂੰ ਮੈਂ ਕਿੰਨੀ ਵਾਰ ਕਿਹਾ ਮੈਂ ਲੋਨ ਨਹੀਂ ਲੈਣਾ ਹੈਗਾ ਮੇਰਾ ਨੰਬਰ ਕਿੱਥੋਂ ਲਿਆ ਤੁਹਾਨੇ ਮੇਰਾ ਬਲੌਕ ਕਰ ਦਿਓ ਬਈ ਹਾਂ ਜਿੰਨੇ ਵੀ ਮੇਰੇ ਪੈਸੇ ਕੱਟੇ ਨੇ ਸਾਰੇ ਮੈਨੂੰ ਮੇਰੇ ਵਾਪਸ ਕਰ ਦਿਓ ਨਾ ਮਿੱਠੀਆਂ ਜੇ ਕਿਹਨੂੰ ਦੇਈ ਜਾਂਦਾ ਦੀਕ ਮੇਰੇ ਨਾਲ ਗੱਲ ਕਰ ਦੇ ਨਹੀਂ ਬਾਪੂ ਕਾਪਣੀਆਂ ਨੇ ਹੜ ਓਕੇ ਅੱਗੇ ਤੋਂ ਮੈਨੂੰ ਫੋਨ ਨਹੀਂ ਆਉਣਾ ਚਾਹੀਦਾ ਤੈਨੂੰ ਨੇ ਕਿਹਾ ਚੰਗਾ ਸੁਣ ਗਿਆ ਹੱਥ ਨੇ ਕਰ ਲਈ ਹਾਂ ਬਸ ਠੀਕ ਆ ਓਕੇ ਮੇਰੇ ਬਾਏ ਮੈਨੂੰ ਲੱਗਦਾ ਕੋਈ ਦਾਲ ਚ ਕਾਲਾ ਕਿਹਨੂੰ ਕਰੀ ਜਾਂਦਾ ਦੀ ਪੱਪੀਆਂ ਜੀ ਉਹ ਨਹੀਂ ਬਾਪੂ ਪੱਪੀਆਂ ਨਹੀਂ ਹਾਂ ਉਹ ਤਾਂ ਮੈਂ ਮੇਰੀ ਜਿੱਪ ਅੜ ਗਈ ਦੀ ਕੋਰ ਦੀ ਜਿੱਪ ਡਾਉਂਦਾ ਦੀ ਮੈਂ ਨਾ ਪੁੱਤ ਸੱਚੋ ਸੱਚ ਦੱਸ ਦੇ ਮੈਨੂੰ ਅੰਤੋ ਠੱਕ ਦੱਸ ਦੇ ਤੇ ਮੈਨੂੰ ਤੂੰ ਮੂੰਹ ਕਾਲਾ ਕਰਾਏਗਾ ਮੈਂ ਚੰਗਾ ਕਰਾਉਂਦਾ ਨਹੀਂ ਮੇਰੀ ਗੱਲ ਉਹ ਤਾਂ ਕੰਪਨੀ ਵਾਲੇ ਨੇ ਮੇਰਾ 400 ਰੁਪਏ ਵਾਲਾ ਕੂਪਨ ਕੱਟ ਲਿਆ 1.5 GB ਜਿਹੜੀ ਮਿਲਦੀ ਆ ਸੱਚੋ ਸੱਚ ਦੱਸ ਪੁੱਤ ਕੀ ਗੱਲ ਆ ਦੱਸ ਵੱਡੂ ਨਹੀਂ ਮੇਰੇ ਆ ਸਾਲਾ ਮੈਂ ਸਾਰਾ ਸੁਣ ਲਿਆ ਅੱਡਾ ਵੀ ਮੈਂ ਪੁੱਤ ਛੋਟੀ ਉਮਰ ਦਾ ਨਹੀਂ 62 ਸਾਲ ਦੀ ਉਮਰ ਹੋ ਗਈ ਆਹੀ ਕੰਮ ਕਰੇ ਨਾ ਸੰਗਰੂਰ ਦੀ ਕੁੜੀ ਹੈ ਹੈ ਸੰਗਰੂਰ ਦੀ ਕੁੜੀ ਹੈ ਕਿੰਨਾ ਦੀ ਆ ਪੰਡਤਾਂ ਦੀ ਆ ਕੀ ਕਹਿੰਦੇ ਨੇ ਵਿਆਹ ਵੀ ਉਹਨੂੰ ਪਾਸੋਂ ਗੱਲ ਹੋਈ ਆ ਫਸਾਈ ਆ ਮੈਂ ਉਹ ਤੂੰ ਮੇਰੇ ਆਸੜਾ ਰਹਿਣ ਦੇ ਇਹੋ ਜਿਹਾ ਕੁਝ ਉਹ ਫੌਜੀ ਦੇਖ ਲਾ ਓਏ ਹੁਣ ਆਇਆ ਵਿਚਾਰਾ ਉਹਨੂੰ ਕਿਹੜਾ ਪਤਾ ਲੱਗਿਆ ਤੂੰ ਨਾ ਦੱਸੀ ਪਰ ਪਾਪੂ ਮੇਰੀ ਗੱਲ ਤਾਂ ਸੁਣ ਹਾਂ ਉਹ ਮੇਰੇ ਬਰਾਬਰ ਦਾ ਤਾਂ ਨਹੀਂ ਬੋਲਦਾ ਕੁਛ ਮੈਂ ਸੁਣ ਤਾਂ ਲੈ ਮੈਂ ਤੇਰਾ ਫਾਇਦਾ ਸੋਚ ਕੇ ਗੱਲ ਕਰੀ ਉਹਦੇ ਨਾਲ 2 ਦਿਨ ਤਾਂ ਮੈਂ ਤਾਂ ਟਾਈਮ ਚੱਕਿਆ ਤੀਸਰੇ ਦਿਨ ਮੈਨੂੰ ਕਹਿੰਦੀ ਮੈਂ ਠੀਕ ਆ ਗੱਲ ਕਰ ਲੂੰਗੀ ਮੈਨੂੰ ਕਹਿੰਦੀ ਕਿਵੇਂ ਆ ਤੂੰ ਘਰੋਂ ਮੈਂ ਵਧੀਆ ਘਰੋਂ ਮੈਂ ਸਾਡੇ ਜਿਪਸੀ ਆ ਮਖਾ ਸਾਡੇ 8-9 ਕਿੱਲੇ ਨੇ ਉਹਨਾਂ ਦੇ 16 ਕਿੱਲੇ ਨੇ ਬਾਪੂ ਮੇਰੇ ਨਾਲ ਵਿਆਹ ਕਰਾ ਲੂੰਗੀ ਕੋਈ ਹੋਰ ਭੈਣ ਭਾਈ ਇਕੱਲੀ ਭੈਣ ਹੈ ਨਾ ਭਾਈ ਹੈ ਮੈਨੂੰ ਘਰ ਜਮਾਈ ਰੱਖਣਗੇ ਬਣਾ ਕੇ ਤੂੰ ਕਹਿੰਦਾ ਨਹੀਂ ਤੇਰੇ ਵਾਲੀ ਤੂੰ ਛੇਤੀ ਵਿਆਹ ਕਰਾ ਮੇਰਾ ਸੁਪਨਾ ਤੈਨੂੰ ਵੀ ਮੈਂ ਵਧੀਆ ਕੇਅਰ ਕਰੀਏ ਅਸੀਂ ਦੋਏ ਬਾਪੂ ਨਾਲੇ ਬਾਹਰ ਜਾ ਰਹੀ ਹੈ ਬਾਪੂ ਬਾਹਰਲਾ ਕੋਰਸ ਕਰਾਉਣੇ 16 ਕਿੱਲੇ ਪੱਕਾ ਹੋਣੇ ਨੇ ਮੈਂ ਪੱਕਾ ਨੇ ਇਕੱਠੀ ਟਾਕਾਂ ਨਾਲੇ ਬੜਬੜ ਰੋਡ ਤੇ ਅੱਛਾ ਹਾਂ ਟੱਕ ਬਾਪੂ ਮੈਂ 16 ਕਿੱਲਿਆਂ ਦਾ ਮਾਲਕ ਬਣੂੰਗਾ ਹੁਣ ਦੇਖੀ ਮੈਂ ਉਹਨੂੰ ਇੰਨਾ ਕੁਛ ਕਹਿੰਦਾ ਵੀ ਤੂੰ ਫੋਨ ਨਾ ਕਰੀ ਹਾਏ ਲੱਗ ਰਹੀ ਆ ਗੱਲ ਕੀ ਕਹਿੰਦੀ ਹੈਗੀ ਕੀ ਕਹਿੰਦੀ ਹੈਗੀ ਕਿੱਥੇ ਕਿ ਲੱਗ ਰਹੀ ਆ ਗੱਲ ਉਹ ਲੱਗੀ ਹੋਈ ਹੈ ਪੜਾਉਣ ਵੀ ਲੱਗੀ ਹੋਈ ਆ ਨਾ ਉਹ ਗੱਲ ਕਿੱਥੇ ਕਿ ਲੱਗ ਰਹੀ ਆ ਤੁਹਾਡੀ ਗੱਲ ਅੱਜ ਕਿਸ ਤੇ ਲੈ ਲਈ ਮੈਂ ਤਾਂ ਮੇਰੇ ਆ ਸਾਰਾ ਦੇਖੀ ਕਿਤੇ ਬੋਚ ਕਿਤੇ ਨੇ ਕਰਦਾ 16 ਕਿੱਲੇ ਆਉਂਦੇ ਨੇ ਤਾਂ ਗੱਲ ਕਰ 16 ਕਿੱਲੇ ਆਉਂਦੇ ਤੇਰੀ ਗੱਲ ਕਰਾਂ ਮੈਂ ਕਹਾਂ ਮੇਰੇ ਫਾਦਰ ਸਾਹਿਬ ਨਾਲ ਗੱਲ ਕਰੂੰ ਮੈਂ ਵੀ ਕਿਹਾ ਸੱਚ ਮਖਾ ਉਹ ਐਮਸੀ ਦੀਆਂ ਵੋਟਾਂ 'ਚ ਖੜਾ ਹੋਊਗਾ ਉਹ ਹੈ ਆ ਜਾ ਚੱਲ ਤੂੰ ਭੱਗ ਜਾ ਮੈਂ ਹੁਣ ਉਹਨੂੰ ਐਂ ਤਾਂ ਕਹਿ ਦਾਂ ਵੀ ਤੂੰ ਮੈਨੂੰ ਉਹ ਕਰ ਲੈ
ਫੋਨ ਕਰ ਲੈ ਦੇਖ ਲੈ ਫਿਰ ਆ ਜਾ ਹੈਲੋ ਹਾਂ ਗੱਡੀ 'ਚ ਉਹ ਆ ਗਿਆ ਸੀ ਡੈਡੀ ਆ ਗਿਆ ਸੀ ਕਹਿੰਦਾ ਵੀ ਤੂੰ ਇੰਨਾ ਟਾਈਮ ਕਿਉਂ ਖੜਾ ਰਹਿਣਾ ਕਹਿੰਦਾ ਵੀ ਮੈਂ ਅੱਗੇ ਜਾਣਾਗਾ ਲਾਂਟੇ ਜਾਣਾ ਸੀ ਸ਼ੋਪਿੰਗ ਕਰਨ ਤਾਂ ਨਾਲੇ ਡੈਡੀ ਅੱਖ 'ਚ ਲੈਂਚ ਪਵਾਉਣਾਗਾ ਨਾ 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 ਮੈਨੂੰ ਨਹੀਂ ਕੁਛ ਕਿਹਾ ਉਹ ਲੋਨ ਜਾਲਾ ਵੀ ਤੀ ਯਾਰ ਉਹ ਡੈਡੀ ਕਹਿੰਦਾ ਗੱਲ ਕਰ ਲੈ ਮੈਂ ਉਹ ਡੈਡੀ ਦਾ ਫੋਨ ਫੜ ਕੇ ਲੋਨ ਵਾਲਾ ਕਹਿੰਦਾ ਮੈਂ ਅੱਗੇ ਤੋਂ ਬਕਵਾਸ ਨਾ ਕਰੇ ਮੈਂ ਮੈਨੂੰ ਫੋਨ ਨਾ ਕਰੇ ਤੈਨੂੰ ਥੋੜ੍ਹੂ ਕਹਿ ਦੀ ਮੈਂ ਤਾਂ ਕੋਈ ਗੱਲ ਚਾਹੀਏ ਵੀਡੀਓ ਕਾਲ ਕਰ ਲੈ ਨਾ ਹੁਣ ਪਰ ਵੀਡੀਓ ਕਾਲ ਨਾ ਕਰੀ ਉਹ ਮੈਂ ਗੱਡੀ 'ਚ ਬੈਠਿਆ ਫਿਰ ਉਹ ਹੈ ਨਾ ਕਾਲੇ ਕੂਲੇ ਦੇ ਸ਼ੀਸ਼ੇ ਲਾਏ ਹੋਏ ਨੇ ਮੇਰੇ ਹੋਣੀ ਆਉਣੀ ਹੈਗੀ ਸਾਈਨਿੰਗ ਨਹੀਂ ਆਉਣੀ ਧੁੱਪ ਦੀ ਹਾਂ ਚੱਲ ਚੰਗਾ ਬਿਆ ਮੈਂ ਕਰਦਾ ਓਕੇ ਹਾਂ ਚੰਗਾ ਓਕੇ ਲਵ ਯੂ ਬਾਏ ਤੇਰਾ ਜੀਜਾ ਆ ਰਿਹਾ ਆਪ ਤਾਂ ਤੂੰ ਨਿਕਲੇਗਾ ਘਰੋਂ ਨਾਲ ਮੈਨੂੰ ਵੀ ਕਢਾਏਗਾ ਸਮਝ ਗਿਆ ਨਾ ਮੇਰੀ ਗੱਲ ਆਹੋ ਕਿਤੇ ਫਿਰਦਾ ਹੋ ਮੈਂ ਇੱਥੇ ਦੋਨਾਂ ਦੀ ਜੁੱਲੀ ਚੁਕਾ ਦੇਣਗੇ ਤੈਨੂੰ ਪਤਾ ਤਾਂ ਪਹਿਲੀ ਨੀ ਮਾਣ ਹੈਗੇ ਦੇਖ ਲਾ ਬੁੜਾ ਜਿਹਾ ਕਿਵੇਂ ਬੋਲਦਾ ਤੀ ਜੇ ਕੋਈ ਚੀਜ਼ ਲੈਣੀ ਹੁੰਦੀ ਬਸ ਮੰਗ ਲਿਆ ਕਰ ਉਈ ਨਾ ਇੱਥੇ ਹੋਰ ਕੋਈ ਚੰਦ ਚੜ੍ਹਾ ਕੇ ਰੱਖ ਦੀ ਚੱਲ ਪੈਸੇ ਦਿੰਦੀ ਹਾਂ ਤੈਨੂੰ ਮੇਰੀ ਗੱਲ ਸੁਣ ਲਾ ਨਾਲੇ ਮੱਝਾਂ ਨੂੰ ਪਾਣੀ ਪਿਆ ਦੇ ਭੁੱਖੀਆਂ ਖੜੀਆਂ ਨੇ ਉਹ ਚੱਲ ਦੇਵਾਂ ਪੈਸੇ ਤੈਨੂੰ ਕੱਖ ਜੇ ਵੜਦਾ ਲੈ ਮੈਂ ਵੀ ਪੜਾਵਾਂ ਨਾਲ ਕੋਈ ਨਾ ਲੈ ਮਾਪੀ ਵੱਢ ਲੂ ਹੈ ਬੌਲਾ ਚੱਲ ਮੈਂ ਪੱਲੀ ਚ ਪਾ ਲੈਣਾ ਕੋਈ ਨਾ ਨੇਕ ਰੁਕਦਾ ਦੋ ਲੈ ਕੇ ਜਾਣੇ ਨੇ ਕੋਈ ਨੀ ਬਾਪੂ ਫੇਰ ਕੀ ਹੈ ਇੱਕ ਤਾਂ ਝੋਟੀ ਆ ਪੁੱਤ ਮੈਂ ਇਸ ਲੈਣੀ ਆ ਮੈਂ ਇਸ ਲੈ ਲਾਂਗੇ ਬਾਪੂ ਹੁਣ ਤੂੰ ਟੈਨਸ਼ਨ ਨਾ ਲੈ ਉਹ ਫਿਰਕੀ ਦੀ ਪਹਿਲਾਂ ਵਾਲੀ ਅੱਛਾ ਬਾਪੂ ਹਾਂ ਮੈਂ ਤੈਨੂੰ ਐਂ ਕਹਿੰਦਾ ਸੀ ਜੱਸੇ ਨੂੰ ਜ਼ੋਰ ਪਾ ਮਾੜਾ ਮੋਟਾ ਕਾਹਦਾ ਜੇ ਨੌਕਰੀ ਬੱਲੇ ਲੱਗੂ ਕਿਸੇ ਤਾਂ ਰਿਸ਼ਤਾ ਵਧੀਆ ਮਿਲ ਜੂ ਹੁਣ ਵਿਆਹੁਣ ਵਾਲਾ ਤਾਂ ਹੋ ਰਿਹਾ ਉਹ ਪੁੱਤ ਉਹਨੂੰ ਤਾਂ ਮੈਂ ਕਹੀ ਜਾਂਦਾ ਆਹ ਰਿਸ਼ਤੇ ਵਾਲੀ ਗੱਲ ਤਾਂ ਸੱਚ ਨਾਲੇ ਮੈਂ ਤੇਰੇ ਨਾਲ ਕਰਨੀ ਸੀ ਮੈਨੂੰ ਵੀ ਉਹਨੇ ਦੱਸਿਆ ਅੱਛਾ ਉਹਦਾ ਕੋਈ ਕੁੜੀ ਕਾਲੀ ਨੂੰ ਪਸੰਦ ਕਰਦਾ ਹੈ ਭਾਈ ਅੱਛਾ ਹਾਂ ਤੇਥੋਂ ਕੀ ਉਹਲਾ ਮਹਾਂ ਚੱਲ ਮੈਂ ਤੇਰੇ ਨਾਲ ਗੱਲ ਕਰ ਲੂੰ ਵੱਡਾ ਭਾਈ ਹੈ ਉਹਨੂੰ 16 ਕਿੱਲੇ ਆਉਂਦੇ ਨੇ ਕੁੜੀ ਨੂੰ ਫੇਰ ਤਾਂ ਆਪਣੀ ਜੀ ਹੈ ਗੱਲਬਾਤ ਫੇਰ ਤਾਂ ਕਰਾਂ ਇਹਦੇ ਨਾਲ ਗੱਲ ਗੁੱਲ ਕਰਦੀ ਆ ਕਿਤੇ ਸੋਰੀ ਉਹ ਉਹ ਪਤਾ ਨੀ ਘਰੇ ਗੱਲ ਕਰੂ ਇਕੱਠੇ ਪੜਦੇ ਪੁੱਟਦੇ ਰਹੇ ਨੇ ਮੈਨੂੰ ਤਾਂ ਇੰਜ ਕਹਿੰਦਾ ਜੀ ਮੈਨੂੰ ਤਾਂ ਪਹਿਲਾਂ ਹੀ ਸ਼ੱਕਦੀ ਬਾਪੂ ਮੈਂ ਤੈਨੂੰ ਤਾਂ ਹੀ ਕਹਿੰਦਾ ਸੀ ਵੀ ਤੂੰ ਮੇਰਾ ਰੱਖੇਗਾ ਉਹ 16 ਕਿੱਲੇ ਆਉਂਦੇ ਨੇ ਕੀ ਮਾੜਾ ਮਿੰਟੂ ਹੈ 16 ਕਿੱਲੇ ਤਾਂ ਆਉਂਦੇ ਨੇ ਬਾਪੂ ਆਪਣੇ ਲਵੇ ਨੇ 8 ਕਿੱਲੇ ਕੱਲੂ ਇਹ ਨਾ ਹੋਵੇ ਅਗਲਾ ਆਪਣੇ ਉੱਤੇ ਲੱਤ ਰੱਖੇ ਐ ਕਿਵੇਂ ਰੱਖ ਲੂ ਲੱਤ ਨਹੀਂ ਤੋੜ ਦਾਂਗੇ ਲੈ ਜਿੱਥੇ ਕਰਾਉਂਦਾ ਕਰਾ ਲੈਣ ਦੇ ਮੈਨੂੰ ਤਾਂ 16 ਕਿੱਲਿਆਂ ਦਾ ਮੈਂ 16 ਕਿੱਲੇ ਹੋ ਜਾਣਗੇ ਪਰ ਹੈ ਚੱਲ ਬਾਪੂ ਫਿਰ ਆਈ ਕਰ ਲੈ ਜਦੋਂ ਅਗਲਾ ਕਰਾਉਂਦਾ ਯਾਰ ਕਰਾ ਲੈਣ ਦੇ ਮੈਂ ਤੈਨੂੰ ਕਿਹਾ ਮੈਂ ਛੇਤੀ ਭਾਈ ਆਪਦਾ ਗੱਲ ਜੀ ਤੋਰ ਹੈ ਨਿਕਲ ਲੱਥ ਗਿਆ ਪੁੱਤ ਜਿਹਦੇ ਨਾ ਮੈਂ ਮੰਨੀ ਗੱਲ ਕਰ ਨੂੰ ਕੁਛ ਖਾ ਕੇ ਮਰ ਜੂ ਭਰਤੀ ਹੋ ਗਿਆ ਹੈ ਤਦਾ ਸੁਰਗ ਦਿਖਾਤਾ ਕਲਾਸ ਨਾਲ ਟੱਕਰ ਗਿਆ ਮੈਨੂੰ ਕੋਈ ਨੀ ਬਾਪੂ ਇਹ ਵੀ ਸ਼ੱਕ ਜਵਾਕ ਆ ਚੱਲ ਬੰਦੇ ਮੈਂ ਤਾਂ ਹੀ ਕਹਿਣਾ ਉਹਨਾਂ ਕਹਿ ਕਹਾ ਕੇ ਤੂੰ ਕਰਾ ਲਿਆ ਕੋਈ ਨਾ ਵਿਆਹ ਜੀ ਦਾ ਤਾਂ ਹੁਣ ਦੇਖੀ ਤੂੰ ਜੇ ਮੰਨਦਾ ਠੀਕ ਹੈ ਤੂੰ ਕੋਈ ਮਾੜਾ ਵੀ ਨੀ 16 ਕਿੱਲੇ ਆਉਂਦੇ ਨੇ ਚੱਲ ਵਧੀਆ ਜੇ ਬਣਦਾ ਤਾਂ ਠੀਕ ਹੈ ਬਸ ਮੈਂ ਤਾਂ ਤੈਨੂੰ ਇੱਕੋ ਹੀ ਗੱਲ ਕਹੂੰ ਬਾਪੂ ਵੀ ਗੱਲ ਠੋਕ ਵਜਾ ਕੇ ਕਰਨੀ ਇੱਕ ਝੋਟੀ ਚ ਨੂੰ ਪਾਉਣੇ ਨੇ ਦੋ ਥੱਬੇ ਪਾਲਾ ਪਰਾ ਚੱਕ ਮੈਂ ਮੜਾ ਜਿਹਾ ਯਾਰ ਉਹਨਾਂ ਦੇ ਜਾਇਆ ਮਾ ਸਿਮੂ ਏ ਅਜਾ ਮੜਾ ਮੇਰੇ ਨਾਲ ਚੱਲ ਖਲਦੀ ਬੋਰੀ ਲੈ ਕੇ ਆਈਏ
ਠੀਕ ਹੈ ਹੋਰ ਯਾਰ ਆਪਣੇ ਪਿੰਡ ਵਾਲਾ ਮਹਿੰਗੀ ਲਾਉਂਦਾ ਸੁਨਹਿਰੀ ਕਰਨ ਯਾਰ ਮਹਾਂ ਘਰਾਟ ਤੋਂ ਚੱਕ ਲਿਆਉਣਾ ਘਰਾਟ ਤੋਂ ਚੱਕ ਕੇ ਲਿਆਉਣਾ ਕਹਿਦਾ ਦੀ ਕੀ ਹੋ ਗਿਆ ਕੁਛ ਨਹੀਂ ਚੰਗੀ ਦੇ ਲੈ ਮੇਰਾ ਸ਼ੇਰ ਮਾਰਸ਼ਾਲ ਇੱਥੇ ਕੀ ਹੈ ਪੂਰੇ ਮੇਰੀ ਗੱਲ ਸੁਣੋ ਜਨਾਲ ਬੱਸ ਆਉਣ ਵਾਲੀ ਹੈਗੀ ਅੱਛਾ ਇੱਕ ਰਾਮਣਾ ਨਾਂ ਦੀ ਕੁੜੀ ਉਤਰੂ ਉਹਚੋਂ ਅੱਛਾ ਉਹਨੂੰ ਮੈਂ ਪੈਸੇ ਫੜਾ ਦੀ ਇੰਨੇ ਪੈਸੇ ਕਿੱਥੋਂ ਲੈ ਗਏ ਤੂੰ ਇਹ ਨਾ ਸੋਚ ਕਿੱਥੋਂ ਲੈ ਕੇ ਬਸ ਤੂੰ ਫੜਾ ਦੀ ਠੀਕ ਹੈ ਫੜਾ ਦੇਗਾ ਮੈਂ ਮੈਨੂੰ ਫੜਾਉਂਦਾ ਭਰਾਵਾ ਮੈਂ ਕੁੜੀਆਂ ਕੜੀਆਂ ਵਾਲੇ ਚੱਕਰਾਂ 'ਚ ਨਹੀਂ ਪੈਂਦਾ ਉਹ ਕੁਛ ਨਹੀਂ ਕਹਿੰਦੀ ਉਹ ਬਹੁਤ ਉਹ ਰਹਿਣ ਦੇ ਮੈਂ ਤਾਂ ਪਹਿਲਾਂ ਵੀ ਬਹੁਤ ਕੱਲ੍ਹ ਜੁੱਤੀਆਂ ਪੈ ਕੇ ਹਟੀ ਨੇ ਮੇਰੇ ਹੱਥ 100 ਰੁਪਏ ਕੱਢ ਜਿਹੜਾ ਸਾਡੀ ਪੇਟੀ ਤੈਨੂੰ ਚੱਕ ਕੇ ਲਿਆ ਫੜਾਈ ਜਿਹੜੀ ਮੇਰੀ ਪੇਟੀ ਤੇਰੇ ਜਿਹੜਾ ਤੇਰੀ ਭੈਣ ਦਿੱਤਾ ਮੈਨੂੰ ਫੜਾ ਫਿਰ ਤਾਂ ਮੇਰੀ ਭੈਣ ਨੇ ਦਿੱਤਾ ਮੈਂ ਕਿ ਦੂੰਗਾ ਉਹ ਪੈਸੇ ਤਾਂ ਸਾਲੇ ਸਾਡੇ ਨਹੀਂ ਫੜਾ ਫੜਾ ਮੈਨੂੰ ਪੈਸੇ ਫੜਾ ਪੈਸੇ ਫੜਾ ਮੈਨੂੰ ਉਹ ਤਾਂ ਭੈਣ ਨੇ ਦਿੱਤਾ ਪੈਸੇ ਕੱਢ ਪੈਸੇ ਕੱਢ ਪੈਸੇ ਕੱਢ ਮੈਂ ਨਹੀਂ ਯਾਰ ਦਿੰਦਾ ਐਂ ਕਿਵੇਂ ਦਿੰਦਾ ਸਾਲਿਆ ਤੇਰੀ ਭੈਣ ਵੀ ਤਾਂ ਸਾਡੇ ਪੈਸੇ ਦੀ ਰਾਜ ਕਰਦੀ ਆ ਭੈਣ ਤਾਂ ਮੇਰੀ ਆ ਨਾ ਫਿਰ ਪੈਸੇ ਕੱਢ ਓਏ ਬਕਵਾਸ ਨਾ ਮਾਰ ਕੱਢ ਪੈਸੇ ਇਹ ਤਾਂ ਉਹ ਤਾਂ ਮੈਂ ਉੱਥੇ ਬੈਗ 'ਚ ਪਾਤੇ ਸੀਗੇ ਮੇਰੀ ਗੱਲ ਸੁਣ ਹਾਂ ਨਹੀਂ ਲੈਂਦਾ ਤੇਰਾ 100 ਰੁਪਏ ਫੜਾਏਗਾ ਮੇਰੇ ਪੈਸੇ ਦੱਸ ਕੁਛ ਨਹੀਂ ਕਹਿੰਦੀ ਉਹ ਬਹੁਤ ਸਿਆਣੀ ਕੁੜੀ ਆ ਉਹ ਪਹਿਲਾਂ ਮੇਰੇ ਨਾਲ ਉਹਦੀ ਗੱਲ ਰਹੀ ਆ ਮੈਨੂੰ ਮੈਂ ਜਾਣਦਾ ਉਹਨੂੰ ਚੰਗੀ ਤਰ੍ਹਾਂ ਉਹ ਯਾਰ ਬਸ ਥਾਪੜੇ ਪੈਣ ਦੇ ਚੱਕਰ 'ਚ ਹੀ ਨਾ ਕਟਵਾ ਦਿੰਦੀ ਉਹ ਨਹੀਂ ਬਸ ਮੇਰੀ ਗੱਲ ਸੁਣ ਉਤਰੂਗੀ ਉਹ ਆਡੇ ਦੀ ਉਤਰੂਗੀ ਆਹ ਪਿੰਡ ਦੇ ਆਡੇ ਤੇ ਉਤਰੂਗੀ ਉਹਨੂੰ ਸਿੱਧੇ ਸਿੱਧਾ ਜਾ ਕੇ ਉਹਨਾਂ ਦੇ ਘਰ ਨੇ ਅੱਛਾ ਜਦੋਂ ਉਤਰ ਗਈ ਉਹ ਉਹਨੂੰ ਕਹਿੰਦਾ ਰਾਮਣਾ ਪੈਣੇ ਭੈਣ ਕਹਿੰਦੀ ਕੁਛ ਨਹੀਂ ਕਹਿੰਦੀ ਫਿਰ ਕਿ ਰਾਮਣਾ ਪੈਣੇ ਉਹ ਹਾਂ ਕਿਆ ਪੈਸੇ ਫੜਾਏ ਜੇ ਬਸ ਸਿੱਧਾ ਇੰਨਾ ਕਹਿ ਦੀ ਜਦੋਂ ਕੋਈ ਰਿਸ਼ਤੇਦਾਰ ਬੈਠਾ ਉਹ ਨਹੀਂ ਰਿਸ਼ਤੇਦਾਰ ਕੱਲੀ ਜਾਂਦੀ ਆ ਯਾਰ ਉਹ ਸੈਂਟਰ 'ਚ ਉਹੀ ਮਰੀ ਜਾਣਾ ਹੁੰਦਾ ਨਹੀਂ ਫਿਰ 100 ਰੁਪਇਆ ਕੱਢ ਕਰ ਦੇ 100 ਰੁਪਇਆ ਮੇਰਾ ਤੇ ਤਾਂ ਥੋੜ੍ਹੀ ਭੈਣ ਦਾ ਉਹ ਤਾਂ ਭੈਣ ਸਾਡਾ ਇੱਥੇ ਕਮਾ ਕੇ ਲਿਆਉਂਦੀ ਹੈ ਚੱਲ ਚੰਗਾ ਜਰਾਲ ਬੱਸ ਆਉਣ ਵਾਲੀ ਹੈ ਉਹਦੇ ਲੀਲਾ ਦਾ ਸੂਟ ਪਾਇਆ ਹੋਊ ਰਾਮਣਾ ਨਾਮ ਹੈ ਕੁੜੀ ਦਾ ਰਾਮਣਾ ਦੋ ਗੁੱਤਾਂ ਕਰੀਆਂ ਹੋਣਗੀਆਂ ਭਾਲੂ ਵਾਲਾ ਉਹਦਾ ਬੈਗ ਹੋਊਗਾ ਰਾਮਣਾ ਨਵਾਂ ਕੁੜੀ ਦਾ ਠੀਕ ਹੈ ਮੈਂ ਉਹਨੂੰ ਐਂ ਕਹੂੰਗਾ ਵੀ ਐਵੇਂ ਕਰਕੇ ਜਸ ਨੇ ਜਸ ਜੁਸ ਨਾ ਕਹਿੰਦੀ ਐਂ ਕਹਿੰਦੀ ਕਿ ਕਾਲੇ ਨੇ ਦਿੱਤੇ ਨੇ ਉਹ ਮੇਰਾ ਨਾਂ ਨਾ ਲੈਦੀ ਮੇਰੇ ਨਾਲ ਤਾਂ ਉਹਦੀ ਗੱਲ ਹੈ ਉਹਨੂੰ ਐਂ ਲੱਗੂਗਾ ਵੀ ਕਿਸੇ ਹੋਰ ਨੇ ਫੜਾਏ ਨੇ ਮਤਲਬ ਐਂ ਦੱਸਣਾ ਉਹਨੂੰ ਵੀ ਜਸ ਨੇ ਨਹੀਂ ਫੜਾਏ ਹੈਗੇ ਕਿ ਜਸ ਦੇ ਦੋਸਤ ਨੇ ਫੜਾਏ ਐਂ ਕਹਿੰਦੀ ਹਾਂ ਉਹਨੇ ਉਹਨੀ ਸਹੇਲੀ ਨੂੰ ਦੇਣ ਨੇ ਕਹਾਂ ਮੇਰੀ ਵਾਲੀ ਨੂੰ ਦੇਣੇ ਦੋ ਨਾਲ ਪਰ ਉਹਨੂੰ ਮੈਂ ਦੱਸਿਆ ਨਹੀਂ ਹੋਰ ਮੇਰੀ ਤੇਰੀ ਸਹੇਲੀ ਨਾਲ ਗੱਲ ਬਣਦੀ ਹੈ ਤੂੰ ਜਿੰਨਾ ਕੰਮ ਕਿਹਾ ਨਾ ਉਨਾ ਕਰ ਮੇਰੀ ਚ ਲੈ ਦੇ ਇੱਕ ਦਿਨ ਦਾ ਕਰਵਾ ਦੇ ਆਉਣ ਵਾਲੀ ਆ ਬਸ ਬਾਗ ਜਾ ਅੱਡੇ ਤੇ ਭੱਜ ਆ ਉਰੀ ਖੜਾ ਰਹੇਗਾ ਤੂੰ ਓਏ ਅੱਡੇ ਤੇ ਬਾਗ ਜਾ ਲੰਘ ਜੋ ਉਹ ਮੈਂ ਤਾਂ ਉਰੀ ਖੜਾ ਜਾ ਬਾਗ ਜਾ ਤੂੰ ਅੱਡੇ ਤੇ ਭਾਈ ਬਣ ਕੇ ਛੱਡ ਕੇ ਨਾ ਜਾ ਚੰਗਾ ਇਹਨਾਂ ਪਤਾ ਨਹੀਂ ਫੜਾਉ ਪਤਾ ਨਹੀਂ ਉਹਨੂੰ ਮੈਂ ਕਹਿਣਾ ਹੈਲੋ ਉਹ ਮੈਂ ਉਹਨੂੰ ਰਾਮਣਾ ਨੂੰ ਫੜਾ ਦੂੰ ਪੈਸੇ ਰਾਮਣਾ ਤੋਂ ਫੜਦੀ ਚੰਗਾ ਨਾਲੇ ਐਂ ਨਾ ਦੱਸੀ ਉਹਨੂੰ ਵੀ ਮੈਂ ਫੜਾਏ ਨੇ ਆਹੋ ਕਾਲੇ ਨੂੰ ਕਹਿੰਦੀ ਕਿ ਕਾਲੇ ਨੇ ਆਹੋ ਚੰਗਾ ਕਿੱਥੇ ਜੇ ਪਹੁੰਚ ਗਈ ਉਹ ਅੱਛਾ ਚੱਠੇ ਟੱਪੇ ਚੰਗਾ ਓਕੇ ਓਕੇ ਉਹ ਛੇਤੀ ਵਗ ਜਾ ਚੱਠੇ ਟੱਪੇ ਹੀ ਬਸ ਜਾਨਾ ਬਾਪੂ ਕੀ ਹੋ ਗਿਆ 1000 ਰੁਪਇਆ ਦੇ ਦੇ ਕਿਉਂ ਤੈਨੂੰ ਨਹੀਂ ਮਿਲ ਕੇ ਆਉਣਾ ਅਸੀਂ ਮਿਲਿਆ ਐ ਨਹੀਂ ਕੁਛ ਲੈ ਕੇ ਵੀ ਜਾਣਾ ਪਊਗਾ ਫਿਰ ਮੈਂ ਉਹਦੇ ਘਰੇ ਪਹਿਲੀ ਵਾਰ ਜਾ ਰਿਹਾ ਘਰੇ ਬੁਲਾਇਆ ਤੈਨੂੰ ਹਾਂ ਉਹ ਫਿਰ ਅਸੀਂ ਫਿਊਚਰ ਦੀ ਪਲੈਨਿੰਗ ਕਰਨੀ ਹੈ ਅੱਛਾ ਉਹਦੇ ਫਾਦਰ ਸਾਹਿਬ ਨਾਲ ਮੈਂ ਦਿਲ ਮਿਲਣਾ ਗਾ ਫਿਰ ਕੰਜਰ ਦਾ ਕੋਈ ਪੱਗ ਬੰਨ ਕੇ ਲੈ ਜਾਂਦਾ ਵਧੀਆ ਉਹ ਨਹੀਂ ਉਹ ਕਹਿੰਦੇ ਟੋਪੀ ਨਾਲ ਕੌਣ ਪਸੰਦ ਕਰੂ ਸਰਦਾਰ ਬੰਦਾ ਵਧੀਆ ਲੱਗਦਾ ਪੁੱਤ ਪਹਿਲੀ ਵਾਰ ਜਦੋਂ ਮੈਨੂੰ ਨੰਬਰ ਦਿੱਤਾ ਜਦੋਂ ਟੋਪੀ ਉਹ ਪਾਈ ਹੋਈ ਸੀ ਮੇਰੇ ਦੇਖੀ ਤੇਰਾ ਪੁੱਤ ਟੋਪੀ ਪਾ ਕੇ ਉਹਨਾਂ ਨੂੰ ਤੂੰ ਦੇ 1000 ਰੁਪਇਆ ਦੇ ਦਿੰਦੀ 1000 ਰੁਪਇਆ ਤਾਂ ਨਹੀਂ 200 ਰੁਪਇਆ ਲੈ 200 ਰੁਪਏ ਨਾਲ ਯਾਰ ਬਾਪੂ ਕੇਲੇ ਲੈ ਕੇ ਜਾਊਂਗਾ ਮੈਨੂੰ ਦੇ ਘਰੇ ਕੁਛ ਨਹੀਂ ਹੁੰਦਾ ਕੋਈ ਮਾੜਾ ਮੋਟਾ ਕੋਈ ਡੱਬਾ ਡੁੱਬਾ ਲੈ ਕੇ ਜਾਊਂਗਾ ਮਠਾਈ ਦਾ ਮੈਂ ਬਸ ਸੌਦੇ ਵਾਲੀ ਪਰਚੇ 200 ਰੁਪਇਆ ਆਹ ਤਾਂ ਦੇ ਆ ਜਿਹੜੇ ਪਾ ਲਿਆ ਪਰਚੀ ਆ ਤਾਂ ਮੈਂ ਤਾਂ ਕਰਦਾ ਹੁਣ 200 ਰੁਪਏ ਦਾ ਭਾਈ ਕੀ ਯਾਰ ਮੈਂ ਤੇਲ ਪਾਉਂਗਾ 200 ਰੁਪਏ ਦਾ ਸਕੂਟਰ ਜਾ 800 ਰੁਪਏ ਉੱਥੋਂ ਮੇਰੇ ਫੌਜੀ ਤੋਂ ਦਵਾ ਦੇ ਫੌਜੀ ਕਿਹੜਾ ਦੇਊਗਾ ਯਾਰ ਆ ਨਾਲੇ ਹੁਣ ਜੇ ਜਾਵੇਂਗਾ ਲੱਲਰ ਲਾਏ ਆਈ ਆ ਉਹ ਤਾਂ ਕਹਿੰਦਾ 16 ਕਿੱਲਿਆਂ ਦਾ ਮਾਲਕ ਬਣ ਜਾ ਤੂੰ ਭੈਣ ਦੀ ਲਿਆ 16 ਕਿੱਲਿਆਂ 200 ਰੁਪਏ ਦੇ ਕੇ ਦੇ ਦਾ ਮੈਨੂੰ ਹੋਰ ਦੇ ਦਿੰਦਾ 200 ਉੱਥੋਂ ਦੇ ਦਿੰਦਾ ਚੱਕ ਤੂੰ ਹਟ ਜਾ ਇੱਕ ਦਿਨ ਨੂੰ ਵੇਚੋ ਮੇਰੇ ਸਾਲੀ ਰਹੀ ਦੀ ਵੀ ਕਰ ਖੜ ਜਾ ਤੇਰੀ ਭੈਣ ਦੇ ਖਾਦ ਨੇ ਕੁੱਟ ਦੇ ਨਰੇ ਦੇ ਮੇਰੇ ਸਾਲੀ ਦੀ ਦੇ ਯਾਰ 500 ਰੁਪਏ ਕਰ ਦੇ ਚੱਲ ਦੇ ਦਿੰਦਾ ਕੰਮ ਪੂਰਾ ਵਧੀਆ ਹੋਵੇ ਪੂਰਾ ਕਰੂੰਗਾ 16 ਕਿੱਲੇ ਪੁੱਤ ਹੋਣੇ ਚਾਹੀਦੇ ਨੇ ਮੈਨੂੰ 16 ਕਿੱਲੇ ਦਾ ਤੇਰੀ ਮੂੰਹ ਖਾਤਰ ਚਾਕਲੇਟ ਆ ਮੇਰੇ ਫਾਦਰ ਨੇ ਲਾ ਲਈ
दंद मेरे खराब हो गए मिट्टू खाज नहीं जाती सुना नवे लवा लेने दंद तेरे ओ बस केड़ी उम्र दे नहीं है फिर आए खाते पीते बिना सर जाए गुरु जस ने दा ब्याह हो जाए मेनू ताया हुना देख ले पोते पोथियों दे मुंह कर लेने अपना निगाह मार रियो ने पापा खेतों पर ले आई लकड़ा लुकड़ा पाथियां गिल्लियां पियां ने भाई सारे ते तू गिजर च पा दनी है तू सिलेंडर भरा लिया कर रोटी उदे ला लिया कर देख लो फिर कह दंदा तू चूल्हे ते रोटी नहीं बनांदी मासड़ा क्यों पुत जिथे रिश्ता देखने सोलह किले